ਹੁਣੇ ਚੈੱਕ ਲੱਗਣਗੇ ਸਿੱਧੀ ਹੋ ਜੂਗੀ ਹੁਣੀ ਅੱਛਾ ਸਾਰੇ ਕੋਈ ਬਾਹਰ ਖਾਣ ਨੂੰ ਮੈਨੂੰ ਚੱਲ ਸਾਡੇ ਨੂੰ ਕੱਟ ਪਰਾਂ ਆਪੇ ਕਰ ਨਾਲ ਮੰਗੇ ਬਾਡੀ ਹੈ खिंची जा रही ये बाहर ही ना निकल जावे ਸਾਡੇ ਨੂੰ ਰਾਵਾ ਤੁਹਾਡੀਆਂ ਪੁੱਛਣ ये तो पहले दिन ही विंगी क्यों हुई ਭਾਜੀ ਐਨ ਕਰੋ ਲੋਨ ਸਿੱਧਾ ਕਰੋ ਪਿੱਛੋਂ ਚੱਕ ਇਹ ਚੀਜ਼ ਵੇਖ ਭਾਜੀ ਆ ਵੇਖ या खड़े यार खड़े बोले कावे नहीं यार खड़े ਉਹ ਭਾਈ ਅੰਦਰ ਜਾਓ ਮੈਂ ਰੱਬਾ ਮੈਂ ਤੇ ਜੇ ਵਿੱਚ ਅੰਦਰ ਪੈਸੇ ਸਾਰੇ ਖਾਓ जान के खपा रहे मुंडे ਇਹ ਉੱਥੋਂ ਅੰਦਰ ਜਾ ਕੇ ਚੁੱਕ ਲਿਓ ਕਾਵਲੇ दुकान बनाओ बाहरों सट लगा ਬਾਹਰੋਂ ਨਹੀਂ ਅੰਦਰੋਂ ਲੱਗਣੀ ਬਾਹਰ दुकान फड़ो लाओ सट ਇੱਕ ਮਿੰਟ ਸੱਟ ਲਾਉਣੀ ਸੱਟ ਤੇ ਮੰਮਾ ਸੱਟ ਲਾਉਣੀ ਫਿਰ ਸੱਟਾਂ ਨਾਲ ਤਾਂ ਕੰਮ ਨਹੀਂ ਕਰਨਾ ਇਹ ਨਾਸਰ ਕਹਿੰਦਾ ਕਿ ਜਾਂਦਾ ਉਹ ਕੱਢ ਦੇ पट्टी मेरा यार है वो पट्टी अच्छा ਪੱਟੀ ਦੇ ਬਾਹਰ ਚਲਾਂਗੇ ਸਦਾਮ ਮੇਰਾ ਯਾਰ ਸੀ ਤੇਰਾ अच्छा डायरेक्टर बने तो ਅਸੀਂ ਕੰਮ ਚੱਲ ਰਿਹਾ ਕਰੀਏ ਬਾਤ ਹੈਲੋ ਇਹ ਕੰਮ ਠੀਕ ਹੈ ਨਾ कहता वीडियो बनाता काम ही नहीं करता भाव बदली ਵੀਡੀਓ ਬਣਾ ਰਹੇ ਨੈਟ ਸੈੱਟ ਤੇ ਬਸ नेट ते नाल में भाव बदली दे थल्ले लिख देना इश्तिहारी है ਤਿਆਰੀ ਮੋਜਮ हैं ਉਹ ਬਣਾਓ ਲੋਕ ਬਾਹਰ ਕੱਦੂ ਇੱਥੇ ਆ ਕੇ बड़ा काटे खींच के ਭਈਆ ਫਟਿਆ बड़ा काटे ਉੱਥੇ ਕਾਦੇ ਯਾਰ ਯਾ ਤੂੰ ਗੱਡੀ ਆ ਉੱਥੇ ਕੀ ਪੈਦਲ ਮਾਰਦੇ ਉਹਦੇ ਵੀ ਲਾਉਣੇ ਆ ਇਹ ਕੱਢ ਨਾ ਨਾ ਕਮਾਣੇ ਮੈਨੂੰ ਕਮਾ ਕੇ ਉਹਨੇ ਬਾਹਰ ਕੱਢ ਕੇ ਅੰਦਰ ਆ ਮਹਿੰਦੀ ਲੱਗੀ ਹੱਥਾਂ ਨੂੰ ਮੇਰਾ ਮਹਿੰਦੀ ਲੱਗੀ ਆ ਨਾ ਤੇ ਬਾ ਠੀਕ ਹੈ ਮੰਮੀ ਕਾਸੇ ਕਰ ਉਹ ਆਹ ਕਿ ਬਈ ਤਾਂ ਤੇਰੀ ਆ ਕਿਹੜੀ ਗੱਲ ਵਾ ਵੀ ਬਿਹਾਰੀ ਕਰਨਾ ਹੈ ਫਿਰ ਜਵਾਬ ਕਰ ਹਾਂ ਸਹੀ ਗੱਲ ਹੈ ਜੀ ਜੇ ਮੰਗਦੀ ਨੇ ਕੱਟਣਾ ਫਿਰ ਸਾਨੂੰ ਕਾਹਦੇ ਲਈ ਉਹਨੇ ਜਾਣਦਾ ਕੀਤਾ ਫਟਾ ਅਸੀਂ ਲਾਈਏ ਉੱਥੇ ਤੈਨੂੰ ਸਾਡਾ ਲਾਈਨ ਮੈਂ ਫਟਾ ਦੋਦਾ ਇਹ ਛੋਟਾ ਜਿਹਾ ਲੋਕ ਨੇ ਦੋਆ ਜਾੜੇ ਕੋਈ ਨਹੀਂ ਪੜਿਆ ਜਾਂਦਾ ਗੱਲਾਂ ਬੜੀਆਂ ਕਰਦੇ ਹੋ ਦੋਆ ਵੱਟੇ ਤੇ ਰੱਖਣ ਦਾ ਜਾਨ ਪਤਾ ਨਹੀਂ ਸਾਨੂੰ ਨਹੀਂ ਪਤਾ ਸਾਨੂੰ ਕੋਈ ਉਹਦੇ ਲਗਾ ਚੌਥੇ ਕਾਲੇ ਦੇ ਉੱਤੇ ਲਾ
ਹੋਰ ਤੇ ਫੁੱਟ ਲਾਉਣ ਮਾਰਾ ਤੇ ਜੀ ਬਚਗਾ ਸਾਡਾ ਤਾਂ ਅੱਜ ਤੇ ਦੋ ਹੀ ਆਪਦਾ ਬਾਈਆਂ ਸਾਰੀਆਂ ਕਰਦਾ ਸਾਡੇ ਦਾ ਹੋ ਜਾਂਦਾ ਸਾਡੇ ਦਾ ਉਹ ਅੱਗੇ ਵੱਡਾ ਜਾ ਕੁੱਤੇ ਲਾਉਣਾ ਹਾਂ ਵੱਡਾ ਜਾ ਕੁੱਤੇ ਅੱਗੇ ਐਂਡ ਤੇ ਹਾਂਜੀ ਵੱਡਾ ਜਾ ਕੁੱਤੇ ਲਾਉਣਾ ਪੈਣਾ ਉਹ ਬਾਤ ਕਰ ਉਹਨਾਂ ਨਹੀਂ ਦੇਣਾ ਉਹ ਭਾਈ ਦਾ ਕੋਲ ਬੈਠਾ ਹੈ ਸਾਡੇ ਕੋਲ ਬੈਠਾ ਯਾਰ ਭਾਈ ਗੁਰਦਾਰ ਨਹੀਂ ਸਾਡਾ ਸਭ ਮਾਰਦਾ ਬੈਟਰੀ ਕਸਣ ਵਾਲੀ ਯਾਰ ਅੱਲਾ ਦਾ ਤੇ ਕੰਮ ਹੋ ਗਿਆ ਹਾਂ ਮੁਹੰਮਦ ਅਲੀ ਉਤਲੇ ਜਾ ਕਦੋਂ ਲੱਗਣੇ ਸਵੇਰੇ ਉਤਲੇ ਜਾ ਰੱਖੇ ਖੈਰ ਹਾਂ ਹੋ ਲਾਈਏ ਇਹਨੂੰ ਲੱਗ ਗਿਆ ਮੰਮੀ ਇਹਨੂੰ ਲਾ ਜੋ ਇਹ ਕਿਹੜੀ ਅੰਦਰ ਬਾਕੀ ਦਿੱਤੀ ਉਹ ਅੱਲਾ ਕਿਤੇ ਇੱਕ ਮੜੇ ਇੱਥੇ ਲਾਇਆ ਹੁਣ ਇੱਕ ਇੱਥੇ ਲਾਉਣਾ ਆਪਾਂ ਇਹਨੂੰ ਲਾਉਣਾ ਡਬਲ ਨੂੰ ਕਿੱਥੇ ਮੈਂ ਕਿਹਾ ਭਾਈ ਗੁਰਦਾਰ ਉਸਤਾਦ ਮੇਰਾ ਅੱਛਾ ਹਾਂਜੀ ਆ ਬੈਠਾ ਉਸਤਾਦ ਤੇ ਤੁਹਾਡਾ ਫਿਰੋ ਨਹੀਂ ਨਹੀਂ ਮੇਰਾ ਫਿਰੋ ਤੁਹਾਡਾ ਫਿਰੋ ਅੱਛਾ ਮੇਰਾ ਉਸਤਾਦ ਸਾਹਮਣੇ ਬੈਠਾ ਅੱਛਾ ਅੱਛਾ ਤਾਂ ਮੇਰਾ ਬਾਬਾ ਸਾਡੇ ਨਾਲ ਲੱਗਾ ਤਾਂ ਮੈਂ ਸਭ ਤੋਂ ਪਹਿਲੇ ਦਿਨ ਜਿਹਨਾਂ ਕੰਮ ਤੇ ਇਸ ਬੰਦੇ ਦੀ ਹੈਲਪ ਕੀਤੀ ਅੱਛਾ ਕੰਮ ਇਹਨਾਂ ਦੇ ਹੱਥਾਂ ਸਿੱਖਿਆ ਹਾਂ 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 ਆ ਸਾਡੇ ਕੱਦੂ ਸਾਹਿਬ ਸਾਡੀ ਨੈਟ ਰੱਖੇ ਉਹਨੇ ਵਜੀਆਂ ਸੱਟਾਂ ਆ ਲੋ ਉੱਥੇ ਰਹਿ ਗਏ ਇੱਥੇ ਹੁਣ ਆਪਾਂ ਇਹਨੂੰ ਸੱਟਾ ਲਾ ਲਾ ਬਾਬਾ ਲਾਉਣੇ ਆਪਾਂ ਬਾਈ ਨੂੰ ਆਖਿਆ ਓਏ ਤਾਏ ਨੂੰ ਛੱਡ ਤਾਏ ਦਾ ਮੈਨੂੰ ਪਤਾ ਸ਼ੁਰੂ ਤੋਂ ਗਾੜੀ ਨਹੀਂ ਲੈਂਦਾ ਉਹ ਇਦਾਂ ਹੀ ਗੱਲਾਂ ਕਰਦਾ ਮੰਮੀ ਓ ਯਾਰ ਉਸਤਾਦ ਨੇ ਮੈਂ ਕਿਹਾ ਰਾਓ ਨਹੀਂ ਨਾ ਉਸਤਾਦ ਸਮਝਦਾ ਤਾਏ ਨੂੰ ਪਿੱਛੇ ਰਾਓ ਤਾਏ ਨੂੰ ਸਿਰੋਂ ਲੈਂਦਾ ਅਸੀਂ ਤਾਂ ਇੱਜ਼ਤ ਦੀ ਨਿਗਾਹ ਨਾਲ ਦੇਖਣਾ ਜੀ ਹਾਂ ਹਾਂ ਬਿਲਕੁਲ ਅਸੀਂ ਉਹਨਾਂ ਦੇ ਹੱਥਾਂ ਕੰਮ ਸਿੱਖੇ ਕਿਉਂ ਨਹੀਂ ਉਸਤਾਦ ਹੈ ਜਿਨ੍ਹਾਂ ਦੇ ਹੱਥਾਂ ਕੰਮ ਸਿੱਖੋ ਉਸਤਾਦ ਹੋ ਗਏ ਉਸਤਾਦ ਹੈ ਜੀ ਅੱਗੇ ਚਾਹ ਹੀ ਅਸੀਂ ਉੱਪਰ ਰਾਸ਼ੀਆ ਤੇ ਚਲੇ ਗਏ ਰਾਓ ਸਾਹਿਬ ਹੁਣ ਚਾਹ ਦਾ ਕਹੋ ਮੇਰੇ ਨਾਲ ਇਸ਼ਾਰਾ ਕਰੋ ਨਾ ਕਿੰਨੀਆਂ ਚਾਹਾਂ ਮੰਗਾਈਏ ਉਹਦੀ ਪੀਣੀ ਫੇਰ ਯਾਰ ਚਲੋ ਮੈਂ ਵੀ ਪੀ ਲਾਂ ਹੁਣ ਮਾਲ ਲਗਾ ਨਾ ਬਾਬਾ ਮੈਂ ਤਾਂ ਨਿਕਾ ਮਾਰ ਕੱਢ ਉਹ ਬਾਬਾ ਇੱਥੇ ਨਹੀਂ ਕੰਮ ਆਉਂਦੀ ਬਾਹਰ ਇੱਥੇ ਜਾ ਮੈਂ ਕਰ ਥੱਕ ਜਾਣਾ ਯਾਰ ਉਹ ਨਹੀਂ ਅੱਲਾ ਮਾਫੀ ਦੇ ਭਾਗਦਾ ਥੱਕ ਜਾਏਗਾ ਅਰੇ ਵੇਰ ਪੈਰ ਚਾਲ ਕਰ ਲੈਣੇ ਆ ਲੈ ਕੇ ਲਿਆ ਬੰਦਾ ਜਵਾਬ ਆ ਸਾਡੇ ਨਾਲ ਵੀ ਮੇਰੇ ਆ ਕੰਮ ਤੇ ਹਾਂ ਨਿਕਲਿਆ ਬਾਹਰ ਨਿਕਾ ਮਾਰੇ ਹਾਂ ਨਿਕਲ ਹੀ ਬਾਹਰ ਚੱਲ ਇਹ ਸੱਟ ਲਾ ਪਾ ਮੁਹੰਮਦ ਅਲੀ ਕੱਲ ਸ਼ਾਮ ਗੱਡੀ ਦੇਣੀ ਹੈ ਅੱਲਾ ਰੱਖੇ ਸਾਥ ਹਾਂ ਹੋ ਗਿਆ ਭਾਜੀ ਗੱਲ ਸੁਣ ਕੇ ਆ ਉਹ ਡਰਾਈਵਰ ਪਾਣੀ ਦੀ ਜਿਹੜੇ ਕਾਗਜ਼ ਕੋਲ ਉਹਦੇ ਕੋਲ ਬਾਟੀ ਨੂੰ ਨਿਕਾ ਮਾਰੋ ਹੁਣ ਹੋ ਗਈ ਸਿੱਧੀ ਉਹ ਉੱਤੋਂ ਰਹਿ ਗਈ ਹੈ ਉਹ ਵੱਡਾ ਜੱਕ ਲੱਗ ਚਾਹ ਲਵੋ ਹਾਂ ਉਹ ਤੋਂ ਰਹਿੰਦੀ ਉਹ ਤਾਂ ਜੱਕ ਨਹੀਂ ਗਿਆ ਵੱਡਾ ਜੱਕ ਲਾਵਾਂਗੇ ਸਵੇਰੇ ਨਹੀਂ ਕੌਣ ਲਗਾਈ ਓਏ ਸਾਡੇ ਦਿਨ ਦੇ ਗਾਉਂ ਦੇ ਛਣੀ ਮਾਰੇਗਾ ਬਾਹਰ ਲੱਗ ਨਹੀਂ ਬਣਾ ਬੇਟਾ ਆਨਾ ਕਿਦਾਂ ਆਹ ਥੋੜਾ ਮਾਰ ਤੋੜ ਦੇ ਲਗਾ ਰੇ ਯਾਰ ਕੱਟ ਨਹੀਂ ਲੱਗਾ ਅਦੋਂ ਮੈਂ ਤਾਂ ਉੱਤੇ ਲਾਣ ਲੱਗਾ ਯਾਰ
ਇਹਨਾਂ ਦੇ ਅੰਦਰ ਵੇਖ ਕੇ ਆਵਾਂ ਮੇਰਾ ਪਾਣੀ ਨਾ ਇਹਦੇ ਅੰਦਰ ਵੇਖ ਕੇ ਆਵਾਂ ਠੀਕ ਹੈ देख ले अभी चलने हैं अभी तो क्या आ रही है क्या करने लगे देगा पलट दे उधर लगाओ उधर लाई उधर ही दिखता है एक मिनट इधर खम्मा में था कलमा था होल ड्यूटी वाला भी है जो था इधर आओ ऐसे भी है तीन साल का कोई छाड़ दे पन्ना छाड़ दे का बनना लेना वो है कौन सा कोई है 70 वो पूरे सागर हाँ कोई नहीं था छोटी भी था टेंशन ना ले कहना